ਇਹਨਾਂ ਦੋਨਾਂ ਪਰਿਵਾਰਾਂ ਨੇ ਕਾਲੀ ਕੌਡੀ ਨਹੀਂ ਦਿੱਤੀ। ਜੇ ਦਿੱਤਾ ਐਮਪੀਲੈਡ ਫੰਡ ਚੋਂ ਦੇ ਦਿੱਤੀ ਹਰਸਿਮਰਤ ਕੌਰ ਨੇ, ਉਹਦੇ ਤੇ ਬੜਾ ਮੋਟਾ ਕਰਕੇ ਨੌ ਲਗਾਇਆ ਹੋਇਆ ਵੱਲੋਂ ਬੀਬੀ ਹਰਸਿਮਰਤ ਕੌਰ। ਇਹ ਕਦੇ ਹੋਣਾ ਚਾਹੀਦਾ ਇੱਦਾਂ ਦੀਆਂ ਗੱਲਾਂ ਵੀ ਚੈਲੇਂਜ? ਇਸੇ ਤਰ੍ਹਾਂ ਮੈਂ ਅੱਜ ਮੈਨੂੰ ਬੜਾ ਅਫਸੋਸ ਹੈ ਕਿ ਪਟਿਆਲੇ ਚ ਕਪੂਰਥਲੇ ਦਾ MLA ਰਾਣਾ ਗੁਰਜੀਤ ਸਿੰਘ ਆਏ ਨੇ ਇੱਥੇ, ਉਹਨਾਂ ਨੇ ਸੈਨੇਟਾਈਜ਼ਰ ਵੰਡੇ MLA ਆ ਕੇ ਆਪਣੇ ਮੁੱਖ ਮੰਤਰੀ ਨੂੰ ਦੇ ਰਿਹਾ, ਤੁਹਾਨੂੰ ਕੀ ਤਕਲੀਫ ਹੈ? ਪਰ ਮੈਨੂੰ ਡਰ ਇਹ ਲੱਗਦਾ ਕਿ ਅਮਰਿੰਦਰ ਸਿੰਘ ਜੌਲ ਕਮੇਟੀ ਦੀ ਰਿਪੋਰਟ ਵਾਂਗੂ ਇਸ ਐਕਸਪਰਟ ਗਰੁੱਪ ਦੀ ਜਿਹੜੀ ਰਿਪੋਰਟ ਆ ਉਹਨੂੰ ਰੱਦੀ ਦੀ ਟੋਕਰੀ ਚ ਦਾ ਸਿੱਟ ਦੇ ਵਿੱਚ, ਕਿਉਂਕਿ ਇਹਨਾਂ ਦਾ ਡਸਟਬਿਨ ਬਹੁਤ ਵੱਡਾ, ਬਹੁਤ ਵੱਡਾ, ਇੰਨੀ ਕਪੈਸਿਟੀ ਹੈ ਇਹਨਾਂ ਦੇ ਡਸਟਬਿਨ ਚ ਤਾਂ ਮੇਰੇ ਵਰਗੇ ਕਈ ਪਏ, ਜੌਲ ਵਰਗੇ ਕਈ ਪਏ। ਕਿਸੇ ਨਾਲ ਮੁਲਾਕਾਤ ਨਾ ਹੋਵੇ, ਵਿਜ਼ਿਟ ਦੇ ਡਸਟਬਿਨ